ਸੱਚ ਆਖਿਆ ਈ ਮੈਂ ਕੱਲਾ ਇਸੇ ਲਈ ਰਹਿ ਗਿਆ ਜੇ ਮੇਰੀ ਦੌਣ ਰੇਤੇ ਤੋਂ ਬਾਹਰ ਸੀ। ਮੈਂ ਚਾਰ ਚੁਫੇਰੇ ਖਿਲਰੀਆਂ ਬਰਬਾਦੀਆਂ ਦਾ ਜਾਣੂ ਸੀ। ਪੰਜਾਬੀ ਨਾਵਲ ਪਖੇਰੂ 7ਵੀਂ ਕਿਸ਼ਤ। ਪਖੇਰੂ ਬੰਦੇ ਨੂੰ ਤੂੰ ਜਹਾਨ ਅੰਦਰ ਰਹਿ ਕੇ ਖਾ ਹੰਡਾ ਕੇ ਇਹਦੇ ਨਜ਼ਾਰੇ ਕੀਤੇ ਨੇ, ਪਰ ਮੈਂ ਤੇ ਦੁਨੀਆ ਤੋਂ ਵੱਖ ਹੋ ਕੇ ਵਿਚਕਾਰ ਪੈਂਡਿਆਂ ਦੀ ਡੂੰਘੀ ਵਿੱਥ ਪਾ ਕੇ ਹੇਠ ਛਾਤੀਆਂ ਮਾਰੀਆਂ ਨੇ। ਮੈਂ ਅਸਮਾਨਾਂ ਤੋਂ ਜਦ ਨਜ਼ਰਾਂ ਜਹਾਨ 'ਤੇ ਪਾਈਆਂ, ਮੈਨੂੰ ਬੰਦਿਆਂ ਨਾਲ ਰੱਜੇ ਪੁੱਜੇ ਸ਼ਹਿਰ ਇੰਜ ਜਾਪੇ ਜਿਵੇਂ ਰੜੇ ਮੈਦਾਨ ਹੋਣ, ਸਹਿਰਾ ਹੋਣ, ਹਰ ਪਾਸੇ ਬਰਬਾਦੀ ਨਜ਼ਰੀ ਪਈ ਤੇ ਇਹਨਾਂ ਬਰਬਾਦੀਆਂ ਦੇ ਵਸਨੀਕ ਸ਼ੁਤਰ ਮੁਰਗਾਂ ਆਰ ਰੇਤੇ ਵਿੱਚ ਸਿਰੀਆਂ ਦੱਬ ਕੇ ਖਲੋਤੇ ਹੋ ਜਾਪੇ। ਤੂੰ ਵੀ ਤੇ ਉਹਨਾਂ ਦਾ ਹੀ ਭਾਈ ਬਾਂਦੇ, ਤੂੰ ਵੀ ਇੰਜੇ ਹਯਾਤੀ ਲੰਗਾਈਏ ਰੇਤੇ ਵਿੱਚ। ਬੰਦਾ ਨਹੀਂ, ਜੇ ਮੈਂ ਇੰਜ ਕਰਦਾ ਤੇ ਫੇਰ ਵਕ ਕਿਉਂ ਹੋ ਜਾਂਦਾ, ਪਰ ਇਹ ਗੱਲ ਤੂੰ ਬੜੇ ਚੱਜ ਦੀ ਕੀਤੀ ਏ। ਸੱਚ ਆਖਿਆ ਈ ਮੈਂ ਕੱਲਾ ਇਸੇ ਲਈ ਰਹਿ ਗਿਆ ਜੇ ਮੇਰੀ ਦੌਣ ਰੇਤੇ ਤੋਂ ਬਾਹਰ ਸੀ। ਮੈਂ ਚਾਰ ਚੁਫੇਰੇ ਖਿਲਰੀਆਂ ਬਰਬਾਦੀਆਂ ਦਾ ਜਾਣੂ ਸੀ, ਪਰ ਮੇਰੇ ਆਲ ਦੁਆਲੇ ਖਬਰੇ ਮੈਨੂੰ ਹੀ ਜਾਪਦਾ ਸੀ ਜਾਂ ਸੱਚਮੁੱਚ ਉਹ ਗੱਲ ਸੀ। ਮੈਂ ਤੇ ਬੰਦਿਆਂ ਦੀਆਂ ਮੇਰੀਆਂ ਰੇਤੇ ਵਿੱਚ ਹੀ ਦਬੀਆਂ ਵੇਖੀਆਂ। ਉਹਨਾਂ ਦਿਆਂ ਜੁੱਸਿਆਂ ਵਿੱਚੋਂ ਰੱਤ ਨੁਚੜਦੀ ਸੀ ਪਈ, ਖਾ ਖਾ ਕੇ ਆਫਰੇ ਹੋ ਜੁੱਸੇ। ਮੈਂ ਕੱਲਾ ਉਹਨਾਂ ਵਿਚਕਾਰ ਦੌਣ ਚੁੱਕ ਕੇ ਖਲੋਤਾ ਤੇ ਟਾਰਾਂ ਮਾਰੀਆਂ। ਇੰਜ ਰੇਤ ਵਿੱਚ ਦੌਣਾ ਦਬ ਕੇ ਆਪਣੀਆਂ ਅੱਖਾਂ ਕੰਨਾਂ ਤੇ ਜਿਭਾਂ ਉੱਤੇ ਰੇਤ ਦੇ ਮੁੰਡਾਸੇ ਵਲ ਕੇ ਹਯਾਤੀ ਨਾ ਲਗਾਓ। ਕੁਝ ਵੇਖੋ, ਕੁਝ ਸੁਣੋ, ਕੁਝ ਬੋਲੋ। ਤੁਹਾਡੇ ਆਲੇ ਦੁਆਲੇ ਜੋ ਕੁਝ ਹੋ ਰਿਹਾ ਏ, ਇਹਦੇ ਵਿੱਚ ਭਾਂਜੀ ਪਾਓ। ਇੰਜ ਰੇਤ ਵਿੱਚ ਮੂੰਹ ਵਾੜ ਕੇ ਨਿੱਘੇ ਨਾ ਹੋ ਰਹੋ। ਠੰਡੀਆਂ ਹਵਾਵਾਂ ਦੇ ਸਵਾਦ ਵੀ ਚੱਖੋ। ਜਿਨ੍ਹਾਂ 'ਤੇ ਜ਼ੁਲਮ ਹੋ ਰਿਹਾ ਏ ਉਹਨਾਂ ਦੀ ਫਰਿਆਦ ਸੁਣੋ। ਜਿਹੜੇ ਜਿਉਂਦੇ ਮਰਦੇ ਜਾਂਦੇ ਨੇ ਉਹਨਾਂ ਨੂੰ ਵੇਖੋ ਤੇ ਫੇਰ ਜਿਬ ਖੋਲ ਕੇ ਇਤਜਾਜ ਕਰੋ। ਕੁਝ ਤੇ ਬੋਲੋ। ਪਖੇਰੂ ਤੈਨੂੰ ਕੋਈ ਜਵਾਬ ਮਿਲਿਆ? ਬੰਦਾ ਹੱਸ ਕੇ ਆਹੋ ਮਿਲਿਆ। ਉਹਨਾਂ ਆਪਣੀਆਂ ਨਿੱਘੀਆਂ ਖੂਹਾਂ ਵਿੱਚ ਸਿਰ ਢਾਈ ਰੱਖੇ ਤੇ ਬੋਲੇ, ਦੂਰ ਹੋ ਜਾ, ਦਫਾਨ ਹੋ ਜਾ, ਦਫਾ ਦੂਰ। ਵੇਖਦਾ ਨਹੀਂ ਅਸੀਂ ਕਿੰਨੇ ਨਿੱਘ ਵਿੱਚ ਆਂ। ਆਲੇ ਦੁਆਲੇ ਵੇਖਣ ਦਾ ਕੋਈ ਫਾਇਦਾ ਨਹੀਂ, ਕੋਈ ਲੋੜ ਨਹੀਂ। ਆਪਣੀਆਂ ਆਪਣੀਆਂ ਦੌੜਾਂ ਨੂੰ ਨਿੱਘਾ ਰੱਖੋ। ਹਯਾਤੀ ਦਾ ਇਹੋ ਹੀ ਮਸਲਾ ਏ। ਪਖੇਰੂ ਫੇਰ ਤੂੰ ਕੱਲਾ ਰਹਿ ਗਿਆ? ਬੰਦਾ ਆਹੋ ਫੇਰ ਮੈਂ ਕੱਲਾ ਰਹਿ ਗਿਆ। ਬੰਦਾ ਇਹ ਦੱਸ, ਤੂੰ ਤੇ ਕੁੱਲ ਜਹਾਨ ਦੇ ਮੁਲਕ ਆਪਣੀਆਂ ਉਡਾਰੀਆਂ ਹੇਠ ਮਿੱਧੇ ਹੋਏ ਨੇ, ਹੋਰ ਮੁਲਕ ਵੀ ਸਾਡੇ ਆ ਰਹੀ ਨੇ? ਪਖੇਰੂ ਮੈਂ ਸਾਰੇ ਮੁਲਕ ਤੇ ਨਹੀਂ ਡਿੱਠੇ। ਆਪਣਾ ਘਰ ਛੱਡ ਕੇ ਮੈਂ ਨਿਰਾ ਉਹਨਾਂ ਥਾਵਾਂ ਵੱਲ ਸਫ਼ਰ ਕੀਤੇ ਨੇ ਜਿੱਥੇ ਮੇਰੇ ਜੁੱਸੇ ਨੂੰ ਗਰਮਾਈ ਅਪੜਦੀ ਸੀ, ਮੈਨੂੰ ਖਾਣ ਨੂੰ ਲੱਭਦਾ ਸੀ, ਜਿੱਥੇ ਮੇਰਾ ਢਿੱਡ ਭਰੀਂਦਾ ਸੀ। ਬੰਦਾ ਉਹ ਕਿਹੜੀਆਂ ਥਾਵਾਂ ਨੇ, ਮੈਨੂੰ ਵੀ ਤੇ ਦੱਸ। ਪਖੇਰੂ ਚੀਨ ਵੱਲ, ਰੂਸ ਵੱਲ। ਬੰਦਾ ਰੂਸ ਵੱਲ? ਸੁਣੀਂਦਾ ਏ ਉੱਥੇ ਰੱਬ ਰਸੂਲ ਦਾ ਨਾਂ ਕੋਈ ਨਹੀਂ ਲੈਂਦਾ। ਪਖੇਰੂ ਉੱਥੇ ਬੰਦੇ ਦਾ ਨਾਂ ਲੈਂਦੇ ਨੇ। ਬੰਦਾ ਦਿਲ ਵਿੱਚ ਖੁਸ਼ ਹੋ ਕੇ, ਉੱਥੇ ਮੇਰਾ ਨਾਂ ਲੈਂਦੇ ਨੇ? ਪਖੇਰੂ ਕੀ ਗੱਲ ਏ, ਤੂੰ ਚੁੱਪ ਕਿਉਂ ਹੋ ਗਿਆ ਏ? ਬੰਦਾ ਮੈਂ ਚੁੱਪ ਨਹੀਂ ਸਾਂ, ਉਂਝ ਤੈਨੂੰ ਆਵਾਜ਼ ਹੀ ਨਹੀਂ ਆਈ। ਪਖੇਰੂ ਉੱਥੇ ਬੰਦੇ ਦਾ ਨਾਂ ਲੈਂਦੇ ਨੇ, ਉੱਥੇ ਪਖੇਰੂ ਦਾ ਨਾਂ ਲੈਂਦੇ ਨੇ। ਬੰਦਾ ਜੇ ਉਹ ਮੁਲਕ ਏਡੇ ਚੰਗੇ ਨੇ ਤੇ ਫੇਰ ਤੂੰ ਮੁੜ ਪਰਤ ਕੇ ਆਪਣੀ ਜ਼ਿਮੀ ਵੱਲ ਕਿਉਂ ਆ ਜਾਣਾ ਏ? ਪਖੇਰੂ ਮੈਨੂੰ ਖਿੱਚ ਪੈਂਦੀ ਏ। ਬੰਦਾ ਕਾਹਦੀ ਖਿੱਚ? ਭੁੱਖ ਦੀ? ਪਖੇਰੂ ਨਹੀਂ, ਐਸ ਧਰਤੀ ਦੀ ਖਿੱਚ। ਉਹਨਾਂ ਮੁਲਕਾਂ ਵੱਲ ਜਾਣਾ ਤੇ ਉੱਥੋਂ ਦੇ ਵਸਨੀਕ ਪਖੇਰੂ ਬਾਹਲੇ ਸੋਹਣੇ ਜਾਪਦੇ ਨੇ, ਜਿਵੇਂ ਲਿਲਾਰੀ ਨੇ ਉਹਨਾਂ ਨੂੰ ਰੰਗਾਂ ਭਰੇ ਪੀਪੇ ਵਿੱਚ ਡੋਬਾ ਦੇ ਕੇ ਕੱਢਿਆ ਹੋਵੇ, ਤੇ ਮੇਰਾ ਰੰਗ ਉਂਝੇ ਦਾ ਜਿਵੇਂ ਮੇਰੀ ਧਰਤੀ, ਮਿੱਟੀ ਦੇ ਰੰਗ ਦਾ। ਉਹ ਪਖੇਰੂ ਮੈਨੂੰ ਕੁਝ ਆਖਦੇ ਨੇ। ਮੈਂ ਆਪਣੇ ਬੂਹੇ ਵੜਨਾ ਤੇ ਇੱਥੇ ਸਭੋ ਪਖੇਰੂ ਮੇਰੇ ਆਰਦੇ ਨੇ। ਐਸੇ ਲਈ ਮੈਂ ਮੁੜ ਆਉਂਦਾ। ਮੈਂ ਉਹਨਾਂ ਮੁਲਕਾਂ ਵਿੱਚ ਨਹੀਂ ਰਹਿ ਸਕਦਾ ਜਿੱਥੋਂ ਦੀ ਧਰਤੀ ਦਾ ਰੰਗ ਮੇਰੇ ਖੰਭਾਂ ਤੋਂ ਵੱਖ ਹੋਵੇ, ਭਾਵੇਂ ਉਹ ਲੱਖ ਇੱਥੋਂ ਚੰਗੇ ਹੋਣ, ਢਿੱਡ ਵੀ ਭਰੀਂਦਾ ਹੋਵੇ। ਇੱਥੇ ਸਭੋ ਪਖੇਰੂ ਮੇਰੇ ਆਰ ਨੇ। ਬੰਦਾ ਸਭੋ ਪਖੇਰੂ? ਪਖੇਰੂ ਚਿੰਝ ਨਾਲ ਖੰਭਾਂ ਨੂੰ ਖੁਰਕਦਾ ਏ ਤੇ ਸੋਚੀ ਪੈ ਜਾਂਦਾ ਏ। ਬੰਦਾ ਸਭੋ ਪਖੇਰੂ? ਪਖੇਰੂ ਸਭੋ ਤੇ ਨਹੀਂ, ਕੁਝ ਬਾਲੇ ਧਨ ਪਾਣੀ ਵਾਲੇ ਵੀ ਨੇ
ਜਿਨ੍ਹਾਂ ਦੇ ਦਾਣੇ ਕਮਲੇ ਵੀ ਸਿਆਣੇ। ਰੰਗ ਤੇ ਉਹਨਾਂ ਦਾ ਵੀ ਮੇਰੇ ਆਰ ਏ, ਉਹਨਾਂ ਦੇ ਖੰਭਾਂ ਦੀਆਂ ਜੜ੍ਹਾਂ ਵੀ ਇਸ ਧਰਤੀ ਦੇ ਰੰਗ ਦੀਆਂ ਨੇ, ਪਰ ਉਹਨਾਂ ਵੰਨ ਸਵੰਨੇ ਰੰਗ ਬਾਹਰਲੇ ਮੁਲਕਾਂ ਤੋਂ ਇੰਪੋਰਟ ਕਰਕੇ ਆਪਣੇ ਉੱਤੇ ਚਾੜ ਲਏ ਨੇ। ਸੂਏ, ਸਾਵੇ, ਬਸੰਤੀ, ਪਰ ਅੰਦਰੋਂ ਸਾਰੇ ਮਿਟਿਆਲੇ ਨੇ। ਬੰਦਿਆਂ ਵੀ ਇਹੋ ਕਸਬ ਕੀਤਾ ਏ। ਪਖੇਰੂ ਦਿਲ ਵਿੱਚ ਮੈਨੂੰ ਪਤਾ ਏ, ਬੰਦਾ ਦਿਲ ਵਿੱਚ ਮੈਨੂੰ ਵੀ ਪਤਾ ਏ, ਭਈ ਤੈਨੂੰ ਪਤਾ ਏ। ਇੰਜ ਬੰਦਾ ਤੇ ਪਖੇਰੂ ਇੱਕ ਦੂਜੇ ਨੂੰ ਆਪਣੀ ਹੱਡ ਬੀਤੀ ਸੁਣਾਉਂਦੇ ਰਹੇ। ਉਹਨਾਂ ਦੇ ਚਾਰ ਚੁਫੇਰੇ ਰੁੱਤਾਂ ਦੇ ਮੇਲੇ ਲੱਗਦੇ ਰਹੇ। ਉਹ ਪੋ ਮੱਘਰ ਦੇ ਲੂੰ ਉਸਾਰਨ ਵਾਲੇ ਪਾਲਿਆਂ ਵਿਚਕਾਰ ਠਰਦੇ, ਜੇਠ ਹਾਰ ਦੀਆਂ ਕੜਕਦੀਆਂ ਧੁੱਪਾਂ ਥੱਲੇ ਲੂਸਦੇ, ਸੌਣ ਭਾਦਰੂ ਦੀਆਂ ਬਰਸਾਤਾਂ ਵਿੱਚ ਭਿੱਜਦੇ, ਇੱਕ ਦੂਜੇ ਦੇ ਇਕਲਾਪੇ ਦੀਆਂ ਕੰਧਾਂ ਢਾਂਦੇ ਰਹੇ। ਪਿਛਲੀ ਹਯਾਤੀ ਦੇ ਖੂਹ ਵਿੱਚੋਂ ਟਿੰਡਾਂ ਭਰ ਕੇ ਇਸ ਰੜੇ ਮੈਦਾਨ ਵਿੱਚ ਡੋਲਦੇ ਰਹੇ ਤੇ ਉਹਨਾਂ ਨੂੰ ਹੌਲੀ ਹੌਲੀ ਚਾਨਣ ਹੋਇਆ ਭਈ ਉਹਨਾਂ ਦੋਵਾਂ ਦੀ ਸਾਂਝ ਇਸ ਮੈਦਾਨ ਵਿੱਚ ਸ਼ੁਰੂ ਨਹੀਂ ਸੀ ਹੋਈ, ਪਿਛਲੇ ਜ਼ਮਾਨਿਆਂ ਤੋਂ ਟੁਰੀ ਆਉਂਦੀ ਸੀ। ਉਹ ਸਦਾ ਦੇ ਸਾਥੀ ਸਨ। ਉਹਨਾਂ ਦੇ ਹੱਡਾਂ ਉੱਤੇ ਇੱਕੋ ਜਿਹੀਆਂ ਚਿੰਨ੍ਹਾਂ ਨੇ ਵਾਰ ਕੀਤੇ ਸਨ। ਉਹਨਾਂ ਦੋਵਾਂ ਦੀ ਹੱਡ ਬੀਤੀ ਇੱਕੋ ਸੀ। ਇਹੋ ਤੇ ਭੁਲੇਖਾ ਸੀ। ਬੰਦਾ ਕਿਹੜਾ ਏ ਤੇ ਪਖੇਰੂ ਕੌਣ ਏ, ਪਖੇਰੂ ਕਿਹੜਾ ਏ ਤੇ ਬੰਦਾ ਕੌਣ ਏ, ਪਰ ਇਹਦਾ ਕੀ ਫਰਕ ਪੈਂਦਾ ਸੀ। ਉਹ ਗੱਲਾਂ ਕਰਦੇ ਰਹੇ। ਬੰਦਾ, ਮੈਂ ਤੈਨੂੰ ਆਪਣਾ ਭੇਤੀ ਬਣਾ ਲਿਆ ਏ ਤੇ ਤੂੰ ਮੈਨੂੰ ਆਪਣਾ, ਪਰ ਤੂੰ ਹਾਲੀ ਤੀਕਰ ਕੁੱਲ ਕਥਾ ਨਹੀਂ ਸੁਣਾਈ। ਤੂੰ ਮੈਨੂੰ ਇਹ ਨਹੀਂ ਦੱਸਿਆ ਵੀ ਜਦੋਂ ਤੂੰ ਡਾਰੋਂ ਵੱਖ ਹੋਇਓ ਸੀ ਮੁਰਗ ਦੇ ਨਾਲ ਢਿੱਡ ਨੂੰ ਵੀ ਸੱਚ ਆਖੀ ਹੋਈ, ਉਹਦੇ ਪਿੱਛੋਂ ਤੂੰ ਕਿਹੜੇ ਪਾਸੇ ਉੱਡਿਆ ਵੀ ਜਾਂ ਗਿਰਜਾਂ ਦੇ ਵਸ ਪੈ ਕੇ ਇੱਥੇ ਅੱਪੜ ਗਿਓ। ਪਖੇਰੂ ਚਿੰਝ ਖੋਲ ਕੇ ਹੱਸਦਾ ਏ। ਮੈਂ ਤੇਰੇ ਯਾਰ ਇੱਕੋ ਵਾਰੀ ਹਥਿਆਰ ਨਹੀਂ ਸਨ ਸੁੱਟ ਦਿੱਤੇ। ਬੰਦਾ ਦਿਲ ਵਿੱਚ ਮਿਹਣੇ ਮਾਰਦਾ ਏ ਪਖੇਰੂ ਦਾ ਬੱਚਾ। ਪਖੇਰੂ, ਮੈਨੂੰ ਆਪਣੇ ਆਪ ਤੇ ਮਾਣ ਸੀ ਪਖੇਰੂ ਹੋਣ ਦਾ। ਮੈਂ ਉਹਨਾਂ ਪਖੇਰੂਆਂ ਤੋਂ ਵੱਖ ਹੋ ਗਿਆ ਤੇ ਉਹਨਾਂ ਦਾ ਸੱਚ ਵਾਲਾ ਬਾਂਡਾ ਵੀ ਬੰਨ ਛੜਿਆ। ਜੇ ਹੁਣ ਉਹ 19 ਰਹਿ ਗਿਆ ਸਨ। ਸੱਚ ਤੇ 30 ਪਖੇਰੂਆਂ ਦਾ ਨਾਂ ਸੀ। ਫਿਰ ਮੈਂ ਸਮੁੰਦਰਾਂ ਉੱਤੇ ਉਡਾਰੀਆਂ ਮਾਰਨ ਵਾਲਿਆਂ ਪਖੇਰੂਆਂ ਨਾਲ ਜਾ ਰਲਿਆ। ਉਹ ਆਪਣੇ ਵੱਲੋਂ ਸਿਆਣੇ ਪਏ ਸਨ ਤੇ ਸੀ ਮੁਰਗ ਨੂੰ ਢੂੰਡਣ ਲਈ ਨਹੀਂ ਸਨ ਟੁਰੇ। ਮੈਂ ਬੇਅੰਤ ਹਯਾਤੀਆਂ ਉਹਨਾਂ ਨਾਲ ਲੰਘਾਈਆਂ, ਪਰ ਵੱਖ ਹੀ ਰਿਹਾ। ਮੇਰੇ ਅੰਦਰ ਕਾਲ ਸੀ। ਉਹ ਨਿਰੇ ਪੁਰੇ ਪਖੇਰੂ ਸਨ। ਮੈਂ ਵੀ ਪਖੇਰੂ ਸਾਂ, ਪਰ ਨਹੀਂ ਵੀ ਸਾਂ। ਮੈਂ ਹਮੇਸ਼ ਅਸਮਾਨਾਂ ਵੱਲ ਧਿਆਨ ਕੀਤਾ, ਉਡਾਰੀਆਂ ਮਾਰੀਆਂ, ਹੌਲੀ ਹੌਲੀ ਏਡਾ ਉੱਚਾ ਉੱਡਿਆ ਜੇ ਅੱਜ ਤੀਕਰ ਕੋਈ ਪਖੇਰੂ ਏਡਾ ਉੱਚਾ ਨਹੀਂ ਸੀ ਉੱਡਿਆ। ਮੈਂ ਆਪਣੇ ਆਪ ਨੂੰ ਟ੍ਰੇਨ ਕਰ ਲਿਆ। ਹਵਾ ਦਾ ਰੁਖ, ਖੰਭਾਂ ਦਾ ਜ਼ਾਵੀਆ, ਸਾਹ ਸਾਂਭਣ ਦਾ ਚਾਰਾ, ਕਿਸੇ ਪਖੇਰੂ ਅੱਜ ਤੱਕ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਸੀ ਕੀਤਾ। ਮੈਂ ਆਪਣਾ ਦਿਮਾਗ ਵਰਤਿਆ ਤੇ ਉਸ ਸ਼ੈ ਅੱਗੇ ਆਪਣਾ ਨਰੋਲ ਜੁੱਸਾ ਢਾਹ ਦਿੱਤਾ, ਜਿਹਨੂੰ ਕੁਦਰਤ ਆਖਦੇ ਨੇ। ਮੈਂ ਨੀਵਾਂ ਨਾ ਹੋਇਆ। ਇੱਕ ਦਿਹਾੜੇ ਮੈਂ ਜ਼ਿਮੀ ਤੇ ਪਰਤਿਆ ਤੇ ਦੂਜਿਆਂ ਪਖੇਰੂਆਂ ਨੂੰ ਆਖਿਆ, ਮੱਛੀਆਂ ਲੰਘਾ ਕੇ ਸਮੁੰਦਰੀ ਘਾਹ ਨਾਲ ਢਿੱਡ ਭਰ ਕੇ ਵਿਠਾਂ ਕਰਨਾ, ਫੇਰ ਢਿੱਡ ਭਰਨਾ, ਵਿਠਾਂ ਕਰਨਾ ਹਯਾਤੀ ਨਹੀਂ ਹੋ ਸਕਦੀ। ਸਮੁੰਦਰ ਉੱਤੇ ਵੱਧ ਤੋਂ ਵੱਧ ਮੀਲ 2 ਮੀਲ ਦੀ ਬੁਲੰਦੀ ਤੀਕ ਉੱਡ ਕੇ ਮੋੜ ਆਉਣਾ ਹਯਾਤੀ ਨਹੀਂ ਹੋ ਸਕਦੀ। ਅਸੀਂ ਇਹਦੋਂ ਚੋਖਾ ਵੀ ਤੇ ਉੱਡ ਸਕਨੇ ਹਾਂ। ਉਡਾਰੀ ਮਾਰ ਕੇ ਅਰਸ਼ਾਂ ਵਿੱਚ ਛੇਕ ਕਰ ਸਕਨੇ ਹਾਂ। ਹਯਾਤੀ ਉਡਾਰੀ ਦਾ ਨਾਂ ਏ। ਜੇ ਤੁਹਾਨੂੰ ਅਸਲ ਸੱਚ ਦੀ ਲੋੜ ਏ ਤੇ ਮੇਰੇ ਨਾਲ ਉੱਡੋ। ਪਖੇਰੂ ਹੱਸ ਹੱਸ ਕੇ ਦੋਹਰੇ ਹੋ ਗਏ। ਕਈ ਹੱਸਦੇ ਹੱਸਦੇ ਸਮੁੰਦਰ ਵਿੱਚ ਡੁੱਬ ਮੋਏ। ਕਿਸੇ ਮੇਰੀ ਗੱਲ ਵੱਲ ਧਿਆਨ ਨਾ ਕੀਤਾ। ਉਹਨਾਂ ਆਖਿਆ, ਇਹ ਕਮਲਾ ਏ। ਪਖੇਰੂ ਦਾ ਕੰਮ ਏ ਢਿੱਡ ਭਰਨਾ ਤੇ ਵਿਠਾਂ ਕਰਨਾ, ਕੁਦਰਤ ਵੱਲੋਂ ਮਨਜ਼ੂਰ ਕੀਤੀ ਬੁਲੰਦੀ ਤੀਕਰ ਉਡਾਰੀ ਮਾਰਨਾ। ਸਾਡੇ ਦਾਦੇ ਪੜਦਾਦੇ ਇਹੋ ਕੰਮ ਕਰਦੇ ਆਏ। ਇਹੋ ਸੱਚ ਏ ਢਿੱਡ ਭਰਨਾ, ਇਹੋ ਹੱਕ ਏ ਵਿਠਾਂ ਕਰਨਾ। ਕੁਦਰਤ ਦੇ ਕਾਨੂੰਨ ਬਰਖਿਲਾਫ ਕੋਈ ਨਹੀਂ ਉੱਡ ਸਕਦਾ। ਬੰਦਾ, ਫੇਰ ਕੀ ਹੋਇਆ? ਪਖੇਰੂ, ਫੇਰ ਮੈਂ ਇਕੱਲਾ ਰਹਿ ਗਿਆ ਤੇਰੇ ਯਾਰ। ਬੰਦਾ, ਫੇਰ ਤੇਰੇ ਪਿੱਛੇ ਗਿਰਜਾਂ ਲੱਗ ਗਈਆਂ। ਪਖੇਰੂ, ਨਹੀਂ ਹਾਲੀ ਨਹੀਂ। ਮੈਂ ਦੂਜਿਆਂ ਪਖੇਰੂਆਂ ਤੋਂ ਵੱਖ ਹੋ ਕੇ ਉਡਾਰੀ ਮਾਰੀ। ਆਪਣਿਆਂ ਖੰਭਾਂ ਨੂੰ ਅਜੇ ਜ਼ਾਵੀਏ ਤੇ ਰੱਖ ਕੇ ਉੱਡਿਆ ਜੇ ਅਸਮਾਨੀ ਤਾਰਾ ਹੋ ਗਿਆ। ਬੰਦਾ ਦਿਲ ਵਿੱਚ, ਇਹ ਮੈਨੂੰ ਜੋਨਾਥਨ ਲਿਵਿੰਗਸਟੋਨ ਸੀਗਲ ਦਾ ਕਿੱਸਾ ਸੁਣਾਉਣ ਲੱਗਾ ਹੈ।
ਪਖੇਰੂ ਦਿਲ ਵਿੱਚ, ਮੈਂ ਜੋਨਾਥਨ ਲਿਵਿੰਗਸਟੋਨ ਸੀ ਗੱਲ ਵੀ ਹਾਂ, ਪਰ ਉਹਦੇ ਤੋਂ ਵੱਖਰਾ। ਮੈਂ ਉਡਾਰੀ ਮਾਰੀ, ਮੇਰੇ ਹੇਠ ਪਹਿਲਾਂ ਸਮੁੰਦਰ ਸੁੰਗੜਿਆ ਜਿਉਂ-ਜਿਉਂ ਮੈਂ ਉੱਚਾ ਹੋਇਆ। ਫਿਰ ਜ਼ਿਮੀ ਉਹਦੇ ਦੁਆਲੇ ਘੇਰਾ ਪਾਇਆ ਤੇ ਅਖੀਰ ਇਹ ਜ਼ਿਮੀ ਕੁੱਲ ਕਾਇਨਾਤ ਵਿੱਚ ਇੱਕ ਗੋਲੇਆਰ ਦਿਸਣ ਲੱਗ ਪਈ। ਕਿਸੇ ਬਾਲ ਦੇ ਗਵਾਚੇ ਹੋਏ ਖੇਨੂਆਰ ਜਾਪਣ ਲੱਗ ਪਈ। ਮੈਂ ਕਿਆਸ ਕੀਤਾ, ਮੇਰਾ ਵਜੂਦ ਇਸ ਖੇਨੂ ਦੇ ਮੁਕਾਬਲੇ ਵਿੱਚ ਕਿੰਨਾ ਨਿੱਕਾ ਤੇ ਨਿਕੰਮਾ ਹੈ। ਮੈਂ ਇਹਨਾਂ ਖਿਆਲਾਂ ਵਿੱਚ ਡੁੱਬਿਆ ਰਿਹਾ ਤੇ ਖੰਭਾਂ ਵੱਲ ਧਿਆਨ ਨਾ ਕੀਤਾ, ਉਹਨਾਂ ਦੇ ਜ਼ਾਵੀਏ ਦਾ ਖਿਆਲ ਨਾ ਰੱਖਿਆ ਤੇ ਮੈਂ ਡਿੱਗਣ ਲੱਗ ਪਿਆ। ਮੇਰੇ ਹੇਠ ਖਲਾਵਾਂ ਵਿੱਚ ਟੰਗਿਆ ਖਿੰਨੂ ਹੌਲੀ-ਹੌਲੀ ਵੱਡਾ ਹੋਣ ਲੱਗ ਪਿਆ। ਆਲੇ ਦੁਆਲੇ ਦੀ ਕਾਇਨਾਤ ਮੁੱਕ ਗਈ, ਨਿਰੀ ਜ਼ਿਮੀ ਰਹਿ ਗਈ। ਖਿੰਨੂ ਵੱਡਾ ਹੁੰਦਾ ਗਿਆ, ਫਿਰ ਸਮੁੰਦਰ ਨਜ਼ਰਾਂ ਸਾਹਮਣੇ ਆਇਆ ਤੇ ਵੱਡਾ ਹੁੰਦਾ ਗਿਆ। ਅਖੀਰ ਇੱਕ ਅਜਿਹੀ ਹੱਦ ਵੀ ਆਈ ਜਿਹਦੇ ਇੱਕ ਪਾਸੇ ਕੱਖ ਵੀ ਨਹੀਂ ਸੀ, ਖਲਾ, ਤੇ ਦੂਜੇ ਪਾਸੇ ਜ਼ਿਮੀ ਦੀ ਖਿੱਚ ਸੀ। ਮੈਂ ਇਹ ਸਰਹੱਦ ਟੱਪਿਆ ਤੇ ਜ਼ਿਮੀ ਮੈਨੂੰ ਖਿੱਚਿਆ। ਤੈਨੂੰ ਪਤਾ ਹੈ, ਮੈਨੂੰ ਹਮੇਸ਼ ਧਰਤੀ ਆਪਣੇ ਵੱਲ ਖਿੱਚਿਆ। ਮੈਂ ਇਸ ਖਿੱਚ ਅੱਗੇ ਬੇਖਤਿਆਰਾ ਹੋ ਗਿਆ। ਮੇਰੇ ਖੰਭਾਂ ਵਿੱਚ ਤੇਜ਼ ਹਵਾ ਨੇ ਪਹਿਲਾਂ ਆਲਣੇ ਪਾਏ ਤੇ ਫਿਰ ਮੋਰੀਆਂ ਕਰ ਛੜੀਆਂ। ਮੈਂ ਇੱਕ ਵਾਹ ਵਰੋਲਿਆਰ ਸ਼ੂਕਦਾ ਹੇਠਾਂ ਆਇਆ, ਪਵਾਟੀਆਂ ਖਾਂਦਾ ਬੇਖਤਿਆਰਾ, ਤੇ ਸਮੁੰਦਰ ਉੱਤੇ ਇੰਜ ਡਿੱਗਾ ਜਿਵੇਂ ਖੰਭਾਂ ਦੀ ਮੁੱਠ ਨਹੀਂ, ਲੋਹੇ ਦੀ ਇੱਟ ਡਿੱਗਦੀ ਏ। ਮੈਂ ਟੋਟੇ-ਟੋਟੇ ਹੋ ਗਿਆ। ਬੰਦਾ, ਪਰ ਤੂੰ ਤੇ ਚੰਗਾ ਭਲਾ ਸਬੂਤਾ ਹੈ। ਪਖੇਰੂ, ਤੈਨੂੰ ਇੰਜ ਜਾਪਦਾ ਏ ਸਾਵੇਂ ਕੁਝ ਹੁੰਦਾ ਏ ਤੇ ਦਿਸਦਾ ਕੁਝ ਹੋਰ ਏ। ਅੱਖਾਂ ਦੇ ਧੋਖੇ। ਤੈਨੂੰ ਮੈਂ ਸਬੂਤਾ ਜਾਪਦਾ, ਪਰ ਮੈਂ ਟੋਟੇ-ਟੋਟੇ ਹਾਂ। ਮੈਂ ਬੇਅੰਤ ਮੌਤਾਂ ਚੱਖੀਆਂ ਤੇ ਅਣਗਿਣਤ ਵਾਰੀ ਜੀਵਿਆ। ਬੰਦਾ, ਅਨਕਾਰ, ਤੇਰੀ ਮੌਤ ਵੀ ਤੇਰੀ ਹਯਾਤੀ ਦਾ ਸਿਰਬੰਦ ਬਣਦੀ ਏ। ਪਖੇਰੂ, ਮੈਂ ਟੋਟੇ-ਟੋਟੇ ਹਾਂ। ਬੰਦਾ, ਮੈਂ ਵੀ ਟੋਟੇ-ਟੋਟੇ ਹਾਂ, ਮੋਇਆ ਹੋਇਆ, ਪਰ ਤੂੰ ਤੇ ਸੱਚ ਨੂੰ ਲੋੜਨ ਵਿੱਚ ਇੰਜ ਹੋਇਓ ਤੇ ਮੈਂ ਬੈਠੇ ਬਿਠਾਈ ਮੁੱਕ ਗਿਆ। ਪਖੇਰੂ, ਬੈਠੇ ਬਿਠਾਇਆ ਕੋਈ ਨਹੀਂ ਮੁੱਕਦਾ। ਮੈਂ ਖੰਭਾਂ ਨਾਲ ਆਪਣੇ ਵੱਸੋਂ ਬਾਹਰ ਉਡਾਰੀਆਂ ਮਾਰੀਆਂ ਤੇ ਤੂੰ ਦਿਮਾਗ ਉੱਤੇ ਸੋਚਾਂ ਦਾ ਬਾਹਲਾ ਭਾਰ ਪਾਇਆ। ਬੈਠੇ ਬਿਠਾਇਆ ਕੋਈ ਨਹੀਂ ਮੁੱਕਦਾ। ਬੰਦਾ, ਤੈਨੂੰ ਇੱਕ ਲੁਕਾ ਦੀ ਗੱਲ ਦੱਸਾਂ। ਪਖੇਰੂ, ਦੱਸ। ਬੰਦਾ, ਮੇਰੇ ਅੰਦਰ ਵੀ ਇੱਕ ਤੇਰੇ ਹਾਰ ਦਾ ਪਖੇਰੂ ਰਹਿੰਦਾ ਏ। ਖਬਰੇ ਤੂੰ ਹੀ ਹੋਵੇਂ। ਪਖੇਰੂ, ਮੈਂ ਹੀ ਹਾਂ। ਬੰਦਾ, ਉਹਨੂੰ ਵੀ ਸੱਚ ਦੀ ਲੋੜ ਏ। ਉਹ ਵੀ ਰੂਟੀਨ ਤੋਂ ਬਚਿਆ ਹੋਇਆ ਏ। ਉਹ ਢਿੱਡ ਭਰਨ ਦਾ ਚਾਰਾ ਕਰਨਾ ਤੇ ਵਿਠਾਂ ਕਰਨੀਆਂ। ਉਹ ਵੀ ਮੁਆਸ਼ਰੇ ਤੋਂ ਵੱਖ ਹੋ ਕੇ ਮੁੱਕ ਗਿਆ ਏ। ਪਖੇਰੂ, ਉਹਨੂੰ ਬਾਹਰ ਕਿਉਂ ਨਹੀਂ ਕੱਢਦਾ। ਬੰਦਾ, ਇਹ ਮੇਰੇ ਵੱਸ ਦੀ ਗੱਲ ਨਹੀਂ। ਉਹਦੇ ਆਲੇ ਦੁਆਲੇ ਕੰਧਾਂ ਨੇ, ਚਿੱਟੀਆਂ ਕੰਧਾਂ, ਮੇਰੇ ਵਜੂਦ ਦੀਆਂ ਕੰਧਾਂ। ਪਖੇਰੂ, ਇਹਨਾਂ ਕੰਧਾਂ ਨੂੰ ਢਾਹ ਛੱਡ। ਬੰਦਾ, ਪਰ ਇਹ ਕੰਧਾਂ ਮੈਂ ਤੇ ਨਹੀਂ ਉਸਾਰੀਆਂ, ਦੂਜਿਆਂ ਉਸਾਰੀਆਂ ਨੇ। ਇਹ ਪਖੇਰੂ ਇਹਨਾਂ ਨਾਲ ਟੱਕਰਾਂ ਮਾਰ-ਮਾਰ ਕੇ ਹੁਣ ਤੀਕਰ ਅਧਮੋਇਆ ਹੋ ਗਿਆ ਏ। ਪਹਿਲੋਂ-ਪਹਿਲ ਮੈਨੂੰ ਉਹਦੇ ਹੋਣ ਦਾ ਪੱਕ ਪਤਾ ਸੀ, ਪਰ ਹੁਣ ਤੇ ਉਹਦੇ ਖੰਭਾਂ ਦੀ ਸ਼ੂਕਰ ਕਦੀ ਨਹੀਂ ਸੁਣੀ। ਕੀ ਪਤਾ ਮਰ ਗਿਆ ਹੋਵੇ। ਪਖੇਰੂ, ਇੰਜ ਨਾ ਆਖ। ਇਹ ਪਖੇਰੂ ਮਰ ਗਿਆ ਤੇ ਤੂੰ ਵੀ ਮਰ ਗਿਆ। ਬੰਦਾ, ਮੈਂ ਤੇ ਮਰ ਹੀ ਗਿਆ ਹਾਂ। ਗਿਰਜਾਂ ਦਿਲ ਵਿੱਚ, ਸਾਨੂੰ ਉਡੀਕ ਕੇ ਤੇਰੇ ਤੁਹਾਡੇ ਮਰਨ ਦੀ।